जेड़ियां सूरतां चढ़न चुबारियां ते ओ इक दिन चिखाते चढ़दियां वेखियां मैं जिन्ना जुल्फानू अतर दे तेल लगे वांग कास दे सड़दियां वेखिया मैं छजुरमा जो सूरता लद जहान गईया हो मुड़ के पिंड ना वड़दियां वेखिया मैं हो बोल मिट्टी दिया बावे आवे तेरे दुखा ने मार मुकाले आवे मेरा सोना माही आ जा ओ ते मम्मा तुर रहे होंगे तो मैं ऑडियंस बैठी ताड़ियाँ मार रही होंगी तो मम्मा के नाम से पंजाबी के नाम से नारे लगा रही होंगी तो मम्मा की उम्र बच जानी सी मम्मा होर चार पाँच साल जी जाते पंजाब की सेवा कर जाते अगर अवार्ड उन्होंने जीते जी मिलता मेरे कदम अक्सर उत्थे रुक जाते हैं जिथे मैं कोई कहे कि रुको चाह बनिया पी के जायो कई लोग कहते हैं कि चाह सुकून आ तो कई मुहब्बत है चाह ता ही तो आप अक्सर वेख्या कि चाह तो बस एक बहाना होंगी आ अपने नाल मुलाकात करन लई उन्होंने नाल कुछ दो पल सांझे करन लई ता ही तो चाह के अखीरले घुट तक गल्लां दा सिलसिला उवें ही जारी रहिंदा सत श्री अकाल जी सारिआं नूं मैं रितु रंधावा लैके आई तुहाडे सारिआं लई शो चाह मठी ते गल्लां जिहदे विच आपां अपने मेहमान नाल पीवांगे चाह खावांगे मठी ते करांगे काफ़ी सारिआं गल्लां जिहड़े साडे अज दे मेहमान ने उहने लंबी हेक दी मलिका गुरमीत बाबा जी दी बेटी लोक गीतां दी सांझ बनाउण वाली गलोरी बाबा सत श्री अकाल मैम सत श्री अकाल जी सब तो पहला मैम तुहाडा बहुत बहुत शुक्रिया कि तुसीं साडे सारिआं लई टाइम कढ़िआ ते बाकी शो दी शुरुआत करदे आं ते सब तो पहला मैं अगर परसनली दसां ते मैनूं बहुत ज़्यादा खुशी हो रही है कि मैं तुहानूं लाइव अज वेखण दा मौका मिलिआ बहुत ज़्यादा प्राउड फील हो रहा ते सब तो पहला मैं चाहुंदी हां कि एक ऑडियंस लई आपां माहौल जिहा बना दईए ते कुछ भी तुहाडे दिल दे करीब जां कुछ भी तुसीं चाहुंदे थोड़ा जिहा अपना कोई लोक गीत जां कोई लोरी थोड़ा जिहा स्टार्टिंग दे विच गा के सुना दो ताकि एक वधिया जिहा ऑडियंस लई माहौल बन जाए हाँ जी सब तो पहला तो मैं पंजाबी यार्ड चैनल का बहुत बहुत शुक्रिया अदा करनी हाँ जिन्होंने अज साढ़े तक पहुँच की साढ़े वर्गे नमाणे कलाकार घर आए हो साढ़े ना गल्लां कर रहे हो साड़ा माण वधाया तुसी इत्थे आ के तुहाडा जी आया नू ते पंजाबी यार्ड चैनल दे वेखण सुनण वाले स्रोतियां नू गुरमीत बाबा परिवार वल्लों बहुत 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 स्वागत है जी ते बहुत खुशी हो रही है मैनू कि अज लोक गीतां बारे गल होएगी इत्थे गुरमीत बाबा जी बारे गल होएगी लाची बाबा जी बारे गल होएगी मैं भी बड़ी एक्साइटिड हाँ तो जिवें मैनू कहा गया है कि थोड़ा जिहा माहौल बनाया जाए तो मैं अपना पहला गाना जिहड़ा मैं अपने मम्मा नाल जलंधर दूरदर्शन ते गाया सी मैं लाची ते गुरमीत बाबा जी मैं वो तुहाडे सामने पेश करन लगी हाँ सुहाग है हरिए नीरस परिए खजूरे केन दिता एनी दूरे बाबल मेरा कोई देसां दा राजा माए मेरी सदा सुहागण ओने दिता एनी दूरे
ਬਹੁਤ ਵਧੀਆ ਲੱਗਾ ਮੈਮ ਕਿ ਮੈਂ ਤੁਹਾਨੂੰ ਅੱਜ ਲਾਈਵ ਗਾਉਂਦੇ ਹੋਏ ਵੇਖਿਆ ਅਤੇ ਹੁਣ ਅੱਗੇ ਆਪਾਂ ਗੱਲਬਾਤ ਦਾ ਸਿਲਸਿਲਾ ਅੱਗੇ ਜਾਰੀ ਕਰਦੇ ਹਾਂ ਅਤੇ ਸਭ ਤੋਂ ਪਹਿਲਾਂ ਮੈਮ ਮੈਂ ਤੁਹਾਡੇ ਕੋਲ ਕੁਐਸਚਨ ਪੁੱਛਾਂਗੀ ਕਿ ਤੁਸੀਂ ਆਪਣੇ ਕਰੀਅਰ ਦੀ ਸਭ ਤੋਂ ਪਹਿਲਾਂ ਪ੍ਰੋਫੈਸ਼ਨਲੀ ਕਦੋਂ ਸ਼ੁਰੂਆਤ ਕੀਤੀ ਸੀ ਜਦੋਂ ਆਪਾਂ ਕਹੀਏ ਕਿ ਗੁਰਮੀਤ ਬਾਬਾ ਮੈਮ ਨੇ ਕਹਿ ਦਿੱਤਾ ਕਿ ਨਹੀਂ ਹੁਣ ਤੁਸੀਂ ਪ੍ਰੋਫੈਸ਼ਨਲੀ ਹੁਣ ਗਾਉਣ ਦੇ ਲਾਇਕ ਹੋ ਚੁੱਕੇ ਹੋ ਕਿ ਹੁਣ ਤੁਸੀਂ ਸਟੇਜ ਮੇਰੇ ਦੇ ਨਾਲ ਸਾਂਝੀ ਕਰੋਗੇ ਅਤੇ ਉਹ ਕਦੋਂ ਮੂਮੈਂਟ ਆਈ ਸੀ ਜਦੋਂ ਕਿਸੇ ਕਲਾਕਾਰ ਦੇ ਘਰ ਕੋਈ ਬੱਚਾ ਜਨਮ ਲੈਂਦਾ ਹੈ ਨਾ ਤੇ ਉਦੋਂ ਬੱਚਾ ਜਿਵੇਂ ਅਭਿਮਨਿਊ ਨੇ ਆਪਣੀ ਮਾਂ ਦੇ ਪੇਟ 'ਚੋਂ ਹੀ ਸਿੱਖ ਲਿਆ ਸੀ ਵੀ ਚੱਕਰਵਿਊਹ ਕਿਸ ਤਰ੍ਹਾਂ ਐਂਟਰ ਕਰਨਾ ਅਤੇ ਕਿਸ ਤਰ੍ਹਾਂ ਤੋੜਨਾ ਹੈ ਜਿਹੜਾ ਕਲਾਕਾਰਾਂ ਦੇ ਬੱਚੇ ਹੁੰਦੇ ਨੇ ਉਹ ਗਰਭ 'ਚੋਂ ਹੀ ਸਿੱਖ ਲੈਂਦੇ ਨੇ ਪਹਿਲੀ ਗੱਲ ਦੂਸਰੀ ਗੱਲ ਸਾਨੂੰ ਸਾਡੇ ਫਾਦਰ ਮਦਰ ਨੇ ਕਦੀ ਨਹੀਂ ਸੀ ਕਿਹਾ ਭਈ ਤੁਸੀਂ ਸੰਗੀਤ ਨੂੰ ਪ੍ਰੋਫੈਸ਼ਨਲੀ ਲੈਣਾ ਸਾਨੂੰ ਤਾਂ ਉਹ ਇੱਕ ਨੇ ਡਾਕਟਰੀ 'ਚ ਪਾ ਛੱਡਿਆ ਉਹ ਸਾਨੂੰ ਸਮਝ ਨਾ ਆਵੇ ਮਹੀਨੇ ਬਾਅਦ ਮੰਮਾ ਦੇ ਪਾਪਾ ਸਕੂਲ ਗਏ ਅਤੇ ਦੇਖਿਆ ਕਿ ਅਸੀਂ ਲਾਚੀ ਨੇ ਹੱਥ 'ਚ ਤਾਨਪੁਰਾ ਫੜਿਆ ਅਤੇ ਮੈਂ ਹੱਥ 'ਚ ਸਿਤਾਰ ਫੜੀ ਹੈ ਅਤੇ ਮੰਮੀ ਪਾਪਾ ਕਹਿੰਦੇ ਹੈ ਕਿ ਅਸੀਂ ਕਿ ਅਸੀਂ ਤਾਂ ਇਹੋ ਹੀ ਕਰ ਸਕਦੇ ਹਾਂ ਜੀ ਸਾਡਾ ਤਾਂ ਇਹੋ ਹੀ ਮੰਜ਼ਿਲ ਹੈ ਬਿਕੋਜ਼ ਸਾਡੇ ਘਰ 'ਚ ਮਾਹੌਲ ਹੀ ਉਹੋ ਹੀ ਸੀ ਹਰਮੋਨੀਅਮ ਤਬਲਾ ਚਮਟੇ ਮੱਟੀਆਂ ਇਹੋ ਹੀ ਸਭ ਅਸੀਂ ਬਚਪਨ 'ਚ ਦੇਖਿਆ ਸੀ ਫਿਰ ਅਸੀਂ ਇਸ ਕਰਕੇ ਇਹਨੂੰ ਐਜ਼ ਅ ਪ੍ਰੋਫੈਸ਼ਨਲੀ ਲੈ ਲਿਆ ਬਹੁਤ ਬਚਪਨ ਤੋਂ ਹੀ ਅਸੀਂ ਗਾਣਾ ਸ਼ੁਰੂ ਕਰ ਦਿੱਤਾ ਸੀ ਮੈਂ ਸੰਨ 90 ਤੋਂ ਇਹਨੂੰ ਐਜ਼ ਅ ਪ੍ਰੋਫੈਸ਼ਨਲੀ ਲਿਆ ਹੈ ਰੇਡੀਓ 'ਤੇ ਸਿਲੈਕਟ ਹੋਈ ਸੀ ਮੈਂ 90 ਦੇ ਵਿੱਚ ਹਾਂ 90 ਦੀ ਗੱਲ ਹੈ ਬਸ ਉਹਦੇ ਤੋਂ ਹੀ ਫਿਰ ਚੱਲ ਸੋ ਚੱਲ ਰੇਡੀਓ 'ਤੇ ਦੂਰਦਰਸ਼ਨ ਉਦੋਂ ਜ਼ਿਆਦਾ ਹਾਵੀ ਹੁੰਦਾ ਸੀ ਬਸ ਅਸੀਂ ਉਦੋਂ ਹੀ ਗਾਣਾ ਸ਼ੁਰੂ ਕਰ ਦਿੱਤਾ ਬਹੁਤ ਵਧੀਆ ਮੈਮ ਅਤੇ ਮੈਮ ਹੁਣ ਮੇਰਾ ਅਗਲਾ ਸਵਾਲ ਇਹ ਹੈ ਕਿ ਜਿੱਦਾਂ ਇੱਕ ਹੁੰਦੇ ਨਾ ਕਿ ਮੈਮਰੀਜ਼ ਹੁੰਦੀਆਂ ਤੁਸੀਂ ਤਿੰਨੋਂ ਜਿੱਦਾਂ ਲਾਚੀ ਮੈਮ ਤੁਸੀਂ ਅਤੇ ਬਾਬਾ ਮੈਮ ਇਕੱਠੇ ਗਾਉਂਦੇ ਸੀ ਸਟੇਜ ਇਕੱਠੀ ਸਾਂਝੀ ਕਰਦੇ ਸੀ ਅਤੇ ਉਹਦੇ ਨਾਲ ਜੁੜੀ ਹੋਈ ਕੋਈ ਇੱਕ ਯਾਦ ਹੋਵੇ ਜਾਂ ਫਿਰ ਕੋਈ ਮਤਲਬ ਕਿ ਇੱਕ ਪ੍ਰਾਊਡ ਮੂਮੈਂਟ ਹੋਵੇ ਕਿ ਜਦੋਂ ਤੁਸੀਂ ਗੁਰਮੀਤ ਮੈਮ ਮੈਮ ਨੂੰ ਬਹੁਤ ਪ੍ਰਾਊਡ ਫੀਲ ਕਰਵਾਇਆ ਸੀ ਅਤੇ ਕੋਈ ਉਹਦੇ ਲਈ ਕੋਈ ਮੈਮਰੀ ਹੋਵੇ ਜੋ ਤੁਸੀਂ ਸਾਂਝੀ ਕਰਨਾ ਚਾਹੋ ਆਡੀਅੰਸ ਦੇ ਨਾਲ ਜਿਵੇਂ ਕਿ ਸਾਰਾ ਪੰਜਾਬ ਜਾਣਦਾ ਹੈ ਕਿ ਮੰਮਾ ਨੂੰ ਲੰਮੀ ਹੇਕ ਦੀ ਮਲਿਕਾ ਦੇ ਨਾਮ ਨਾਲ ਜਾਣਿਆ ਜਾਂਦਾ 45 ਸਕਿੰਟ ਦੀ ਹੇਕ ਦਾ ਰਿਕਾਰਡ ਹੈ ਉਹਨਾਂ ਦੇ ਨਾਮ 'ਤੇ ਜਿਹੜਾ ਗਿਨੀਜ਼ ਬੁੱਕ ਆਫ ਵਰਲਡ ਰਿਕਾਰਡ 'ਚ ਦਰਜ ਹੈ ਮੈਂ ਮੰਮਾ ਦੇ ਨਾਲ ਸਟੇਜ ਸ਼ੇਅਰ ਕਰਨੀ ਇਟਸੈਲਫ ਇਜ਼ ਅ ਪ੍ਰਾਊਡ ਮੂਮੈਂਟ ਮੈਂ ਇੱਕ ਦਿੱਗਜ ਕਲਾਕਾਰ ਦੇ ਨਾਲ ਜਦੋਂ ਮੰਮੀ ਸਟੇਜ 'ਤੇ ਹੁੰਦੇ ਸੀ ਉਦੋਂ ਸਾਡੇ ਲਈ ਕਲਾਕਾਰ ਹੁੰਦੇ ਸੀ ਨਹੀਂ ਘਰ 'ਚ ਤਾਂ ਮੰਮੀ ਨੇ ਪਰ ਉਹ ਉਦੋਂ ਸਾਡੇ ਲਈ ਕਲਾਕਾਰ ਹੀ ਹੁੰਦੇ ਸੀ ਅਤੇ ਮੇਰੇ ਵਾਸਤੇ ਬੜੀ ਪ੍ਰਾਊਡ ਮੂਮੈਂਟ ਹੁੰਦੀ ਸੀ ਨੇ ਇਹ ਮੇਰੀ ਮਦਰ ਨਹੀਂ ਹੈ ਇਹ ਗੁਰਮੀਤ ਬਾਵਾ ਇਹ ਪੰਜਾਬ ਦੇ ਲੋਕ ਗੀਤਾਂ ਦੀ ਮਾਂ ਹੈ ਅਤੇ ਮੰਮਾ ਨੇ ਜਦੋਂ ਹੇਕ ਲਾਉਣੀ ਅਤੇ ਮੈਂ ਕਹਿੰਦੀ ਹੁੰਦੀ ਸੀ ਕਿ ਮੰਮਾ ਮੈਂ ਤੁਹਾਡੇ ਤੋਂ ਇੱਕ ਸਕਿੰਟ ਭਾਵੇਂ ਉੱਤੇ ਜਾਵਾਂ ਮੈਂ ਹੇਕ ਲਾਉਣੀ ਲਾਉਣੀ ਹੈ ਅਤੇ ਮੈਂ ਇੱਕ ਦਿਨ ਇਸ ਤਰ੍ਹਾਂ ਜੁਗਨੀ ਗਾਈ ਮੰਮਾ ਦੇ ਨਾਲ ਮੈਂ ਅਕਸਰ ਜੁਗਨੀ ਮਿਰਜ਼ਾ ਜਿੰਨੇ ਵੀ ਹੇਕ ਵਾਲੇ ਗਾਣੇ ਨੇ ਉਹ ਗਾਉਂਦੀ ਹੁੰਦੀ ਸੀ ਅਤੇ ਉਹ ਅਚਾਨਕ ਹੀ ਮੇਰੀ ਹੇਕ ਥੋੜ੍ਹੀ ਲੰਬੀ ਹੋ ਗਈ ਅਤੇ ਮੰਮੀ ਨੇ ਮਾਈਕ ਫੜਿਆ ਹੋਇਆ ਸੀ ਅਤੇ ਮੰਮੀ ਕਹਿੰਦੇ ਵਾਹ ਉਹਨਾਂ ਦੇ ਮੂੰਹੋਂ ਵਾਹ ਸੁਣ ਕੇ ਇਹਨਾਂ 'ਤੇ ਮੈਂ ਗਦਗਦ ਹੋ ਗਈ ਇੱਕਦਮ ਫਿਰ ਮੰਮਾ ਨੇ ਅਨਾਊਂਸ ਕੀਤਾ ਕਿ ਮੈਨੂੰ ਇਹ ਮਾਣ ਹੈ ਕਿ ਇੱਕ ਨਾ ਇੱਕ ਦਿਨ ਮੇਰਾ ਇਹ ਰਿਕਾਰਡ ਮੇਰੀ ਧੀ ਜ਼ਰੂਰ ਤੋੜੇਗੀ ਐਂਡ ਅਜੇ ਤੱਕ ਮੇਰੀ ਇਹ ਕੋਸ਼ਿਸ਼ ਜਾਰੀ ਹੈ ਜੀ ਜ਼ਰੂਰ ਮੈਂ ਮੰਮੀ ਦਾ ਸੁਪਨਾ ਪੂਰਾ ਕਰਾਂਗੀ ਬਹੁਤ ਖੂਬ ਮੈਮ ਪਰ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਹਾਂਜੀ ਜਿਹੜੇ ਮੀਡੀਆ ਹੈ ਤੁਸੀਂ ਹੋ ਇਹ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਮੈਨੂੰ ਅਗਰ ਇੱਕ ਦਿਨ ਮੌਕਾ ਮਿਲੇਗਾ ਜ਼ਰੂਰ ਸਟੇਜ 'ਤੇ ਤੁਸੀਂ ਮੈਂ ਇੱਕ ਵਾਰ ਫਿਰ ਤੋਂ ਆਪਣੇ ਮਦਰ ਦਾ ਨਾਮ ਉੱਚਾ ਕਰਾਂਗੀ ਸਾਰਿਆਂ ਵੱਲੋਂ ਤਾਂ ਇਹੀ ਅਰਦਾਸ ਹੈ ਕਿ ਇਹ ਮੂਮੈਂਟ ਬਹੁਤ ਜਲਦੀ ਆਵੇ ਪੰਜਾਬ ਨੂੰ ਬਹੁਤ ਉਡੀਕਾਂ ਰਹੂਗੀਆਂ ਇਹਦੀਆਂ ਜਿੱਦਾਂ ਮੈਮ ਮੇਰਾ ਨੈਕਸਟ ਕੁਐਸਚਨ ਇਹ ਹੈ ਕਿ ਜਿੱਦਾਂ ਆਪਾਂ ਅਕਸਰ ਵੇਖੀਦਾ ਕਿ ਗੁਰਮੀਤ ਬਾਬਾ ਮੈਮ ਤੁਹਾਡੇ ਗੁਰੂ ਸੀ ਉਹਨਾਂ ਕੋਲ ਤੁਸੀਂ ਸ਼ੁਰੂ ਤੋਂ ਸਿੱਖਦੇ ਆਇਓ ਅਤੇ ਆਪਾਂ ਨੂੰ ਪਤਾ ਹੈ ਕਿ ਅਕਸਰ ਜਦੋਂ ਘਰ 'ਚ ਆਪਾਂ ਕਹੀਦਾ ਕਿ ਉਹ ਮਾਹੌਲ ਕਈ ਕਹਿੰਦੇ ਕਿ ਘਰ 'ਚੋਂ ਮਾਹੌਲ ਨਹੀਂ ਹੁੰਦਾ ਸਿੱਖਣ ਵਾਲਾ ਹੈ ਨਾ ਅਤੇ ਕਦੀ ਇੱਦਾਂ ਹੋਇਆ ਕਿ ਤੁਸੀਂ ਉਹ ਚੀਜ਼ ਨੂੰ ਲਾਈਟਲੀ ਲਿਆ ਹੋਵੇ ਅਤੇ ਤੁਹਾਨੂੰ ਫਿਰ ਮੈਮ ਕੋਲ ਕਾਫੀ ਝਿੜਕਾਂ ਪਈਆਂ ਹੋਣ ਜਾਂ ਲਾਚੀ ਮੈਮ ਨੂੰ ਕਾਫੀ ਝਿੜਕਾਂ ਪਈਆਂ ਹੋਣ ਅਤੇ ਤੁਹਾਨੂੰ ਹਜੇ ਵੀ ਯਾਦ ਕਰਕੇ ਉਹ ਚੀਜ਼ਾਂ ਨੂੰ ਹਾਸਾ ਵੀ ਆਉਂਦਾ ਕਿ ਇਹ ਵੀ ਕਦੀ ਮੇਰੀ ਲਾਈਫ 'ਚ ਮੂਮੈਂਟ ਆਇਆ ਸੀ ਹਾਂਜੀ ਕਿਉਂਕਿ ਵੈਸੇ ਤਾਂ ਮੈਂ ਮਿਊਜ਼ਿਕ ਦੇ ਵਿੱਚ ਮੈਂ ਐੱਮਏ ਐੱਮਫਿਲ ਹਾਂ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਐੱਮਫਿਲ ਕੀਤੀ ਹੈ ਇੱਕ ਕਲਾਸੀਕਲ ਮਿਊਜ਼ਿਕ ਦੀ ਬਾਕਾਇਦਾ ਸਿੱਖਿਆ ਲਈ ਹੈ ਪਰ ਜਿਹੜੀ ਲੋਕ ਗੀਤ ਦੀ ਗਾਇਕੀ ਦੀ ਗੁੜਤੀ ਹੈ ਉਹ ਮੈਨੂੰ ਮੇਰੇ ਮਦਰ ਤੋਂ ਮਿਲੀ ਮੰਮੀ ਸਾਡੀ ਪ੍ਰੋਨਾਂਸੀਏਸ਼ਨ ਜਿਹੜੀ ਸਾਡਾ ਤਲਫੁਜ਼ ਹੈ ਉਹ ਠੀਕ ਕਰਵਾਉਂਦੇ ਹੁੰਦੇ ਸੀ ਇੱਕ ਸਾਡਾ ਗਾਣਾ ਸੀ ਸੁੰਨੀ ਹਵੇਲੀ ਅੰਬ ਦਾ ਬੂਟਾ ਕੈਂ ਲਾਇਆ ਇੱਥੇ ਮੇਰਾ ਮਾਈਆ ਨਹੀਂ ਆਇਆ ਉਹਦੇ ਵਿੱਚ ਇੱਕ ਅੰਤਰਾ ਸੀ ਜਿਹਦੇ ਬੋਲ ਸੀ ਖੁੱਲ੍ਹੇ ਵਾਲ ਅਤੇ ਗਲ ਪਈਆਂ ਲੀਰਾਂ ਅਤੇ ਮੈਂ ਅਤੇ ਲਾਚੀ ਅਸੀਂ ਜਲੰਧਰ ਇੰਡੀ ਰਿਕਾਰਡਿੰਗ ਕਰ ਰਹੇ ਸੀ ਅਤੇ ਅਸੀਂ ਬੋਲ ਰਹੇ ਸੀ ਖੁੱਲ੍ਹੇ ਵਾਲ ਅਤੇ ਗਲ ਪਈਆਂ ਲੀਰਾਂ
ਮੰਮੀ ਨੇ ਸਾਨੂੰ ਝਟਕਾ ਮਾਰ ਕੇ ਸਟੂਡੀਓ ਚੋਂ ਬਾਹਰ ਕੱਢਦਾ, ਕਹਿੰਦੇ ਕੀ ਮਤਲਬ ਹੈ ਤੁਹਾਡਾ, ਤੁਹਾਨੂੰ ਕੀ ਕਹਿਣਗੇ ਲੋਕੀ, ਤੁਸੀਂ ਗੁਰਮੀਤ ਬਾਬਾ ਦੀਆਂ ਧੀਆਂ ਹੋ, ਤੈਨੂੰ ਲ ਤੇ ਲ ਕਹਿਣ ਵਿੱਚ ਕੋਈ ਫਰਕ ਨਹੀਂ ਨਜ਼ਰ ਆਉਂਦਾ, ਬਹੁਤ ਝਟਕਾ ਪਈਆਂ ਸਾਨੂੰ ਸਾਰਿਆਂ ਸਾਹਮਣੇ ਝਟਕਾ ਪਈਆਂ। ਫਿਰ ਉਸ ਤੋਂ ਬਾਅਦ ਅਸੀਂ ਆਪਣੀ ਇਸ ਪ੍ਰੋਨਾਊਂਸੀਏਸ਼ਨ ਨੂੰ ਠੀਕ ਕੀਤਾ, ਅਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਕਹਿੰਦੇ ਨਾ ਜਦੋਂ ਤੁਸੀਂ ਗਾਣਾ ਹੈ ਉਸ ਗਾਣੇ ਨੂੰ ਪਹਿਲਾਂ ਸਮਝੋ, ਉਸ ਗਾਣੇ ਦੇ ਅੰਦਰ ਵੜੋ, ਉਹਨੂੰ ਸਮਝੋ, ਉਹਦੇ ਤਲੱਫੂ ਸਮਝੋ, ਗਾਣਾ ਤੁਹਾਨੂੰ ਕੀ ਕਹਿੰਦਾ ਉਹਨੂੰ ਸਮਝੋ, ਅਤੇ ਉਹ ਗੀਤ ਅਮਰ ਹੋ ਜਾਂਦਾ, ਉਹ ਗੀਤ ਸੰਗੀਤ ਹੋ ਜਾਂਦਾ। ਅਤੇ ਇਹ ਸਾਡੀ ਖੁਸ਼ਕਿਸਮਤੀ ਰਹੀ ਹੈ ਕਿ ਸਾਨੂੰ ਸਾਡੇ ਮਦਰ ਫਾਦਰ ਨੇ ਇਹ ਚੀਜ਼ਾਂ ਸਾਨੂੰ ਭਾਵੇਂ ਝਟਕਾ ਮਾਰ ਕੇ ਸਿਖਾਈਆਂ, ਪਰ ਸਿਖਾਈਆਂ ਜ਼ਰੂਰ, ਜਿਹੜੀਆਂ ਸਾਡੇ ਅੱਜ ਹੁਣੇ ਕੰਮ ਆ ਰਹੇ। ਹਾਂ ਬਿਲਕੁਲ ਸਹੀ ਮੈਮ। ਅਤੇ ਮੈਮ ਫਿਰ ਇਹਦੇ ਨਾਲ ਹੀ ਜੁੜਿਆ ਹੋਇਆ ਕੁਸ਼ਚਨ ਇੱਕ ਹੋਰ ਮੈਂ ਪੁੱਛਾਂਗੀ ਕਿ ਆਪਾਂ ਅਕਸਰ ਵੇਖੀਦਾ ਕਿ ਘਰ 'ਚ ਜਿੱਦਾਂ ਭੈਣ ਭਰਾ ਹੁੰਦੇ ਆ ਅਤੇ ਲੜ ਪੈਂਦੇ ਆ, ਆਪਾਂ ਨਿੱਕੀ ਨਿੱਕੀ ਗੱਲ ਤੋਂ ਨੋਕ ਝੋਕ 'ਤੇ ਰਹਿੰਦੀ ਆ, ਜਿੱਦਾਂ ਮੈਂ ਕਹਾਂਗੀ ਮੇਰੇ ਵੀ ਵੱਡੇ ਸਿਸਟਰ ਨੇ ਅਤੇ ਹਾਲੇ ਤੱਕ ਸਾਡੀ ਨੋਕ ਝੋਕ ਦਿੰਦੀ ਆ, ਅਤੇ ਇੱਦਾਂ ਕਦੀ ਹੋਇਆ ਕਿ ਲਾਚੀ ਮੈਮ ਨਾਲ ਤੁਸੀਂ ਲੜਿਓ ਜਾਂ ਲਾਚੀ ਮੈਮ ਤੁਹਾਡੇ ਨਾਲ ਲੜੀ ਹੋਵੇ, ਅਤੇ ਫਿਰ ਉਹ ਤੋਂ ਬਾਅਦ ਵਿੱਚ ਅਗਰ ਲੜ ਵੀ ਪੈਂਦੇ ਸੀ ਤਾਂ ਕੌਣ ਪਹਿਲਾਂ ਮਨਾਉਂਦਾ ਹੁੰਦਾ ਸੀ, ਜਾਂ ਦੋਨੋਂ ਭੈਣਾਂ ਆਪੇ ਮੰਨ ਜਾਂਦੀਆਂ ਕਿ ਨਹੀਂ ਸਾਡੇ ਕੋਲ ਰਿਹਾ ਨਹੀਂ ਜਾਣ ਡਿਆ ਅਤੇ ਹੁਣ ਆਪੇ ਗੱਲ ਕਰਨ ਡੈ ਪਏ? ਨਹੀਂ, ਇਸ ਮਾਮਲੇ 'ਚ ਲਾਚੀ ਨੰਬਰ ਲੈ ਜਾਂਦੇ ਹੁੰਦੇ। ਮੇਰਾ ਥੋੜ੍ਹਾ, ਤੁਸੀਂ ਇਹ ਵੀ ਸਮਝ ਲਓ ਕਿ ਛੋਟੀ, ਉਹਦੇ ਤੋਂ ਛੋਟੀ ਹੋਣ ਕਰਕੇ ਥੋੜ੍ਹਾ ਮੇਰਾ ਅੜਬ ਸੁਭਾਅ ਸੀ, ਅਤੇ ਸਾਡੀ ਲੜਾਈ ਹੋਣੀ, ਪਰ ਲੜਾਈ ਸਾਡੀ ਇਸ ਮਾਮਲੇ 'ਚ ਨਹੀਂ ਸੀ ਹੁੰਦੀ। ਲਾਚੀ ਕਹਿੰਦੀ ਹੁੰਦੀ ਸੀ ਕਿ ਰਿਆਜ਼ ਕਰ, ਅਤੇ ਮੈਂ ਥੋੜ੍ਹੀ ਮਸਤ ਮੌਲਾ ਟਾਈਪ ਦੀ, ਮੈਂ ਰਿਆਜ਼ ਨਹੀਂ ਕਰਨਾ, ਯਾਨੀ ਬਸ ਇਸੇ ਗੱਲੋਂ ਮੈਨੂੰ ਝਟਕਾ ਪੈਂਦੀਆਂ ਸੀ ਜਾਂ ਸਾਡੀ ਲੜਾਈ ਹੋ ਜਾਂਦੀ ਸੀ, ਪਰ ਹਮੇਸ਼ਾ ਮਨਾਉਂਦੀ ਉਹ ਸੀ, ਮੈਂ ਨਹੀਂ। ਮੈਨੂੰ ਇਹ ਮੌਕਾ ਨਹੀਂ ਮਿਲਿਆ, ਜਿਹਦਾ ਮੈਨੂੰ ਅੱਜ ਰਿਗਰੈਟ ਹੈ ਥੋੜ੍ਹਾ, ਕਿ ਚਲੋ ਮੈਨੂੰ ਵੀ ਇੱਕ ਵਾਰੀ ਉਹਨੂੰ ਮਨਾਉਣ ਦਾ ਮੌਕਾ ਮਿਲ ਜਾਂਦਾ। ਹਾਂਜੀ ਮੈਮ। ਚਲੋ ਮੈਮ, ਅੱਗੇ ਮੈਂ ਇਹ ਵੀ ਕੁਐਸਚਨ ਹੁਣ ਪੁੱਛਾਂਗੀ ਕਿ ਜਿੱਦਾਂ ਦੋਨੋਂ ਭੈਣਾਂ ਅਸੀਂ ਇਕੱਠੀਆਂ ਸਟੇਜ ਸਾਂਝੀ ਕੀਤੀ ਪੂਰੇ ਪੰਜਾਬ ਨੂੰ ਪਤਾ ਹੈ, ਅਤੇ ਇੱਕ ਹੁੰਦਾ ਨਾ ਕਿ ਇਕੱਠਿਆਂ ਦਾ ਫੇਵਰੇਟ ਸੌਂਗ ਹੁੰਦਾ ਕੋਈ, ਕਿ ਮਨ ਨੂੰ ਬਹੁਤ ਪਸੰਦ ਹੁੰਦਾ ਜਾਂ ਉਹਨਾਂ ਕੋਈ ਮੈਮਰੀ ਜੁੜੀ ਹੋਵੇ ਜਾਂ ਉਹਦਾ ਬੜਾ ਪਸੰਦ ਹੁੰਦਾ, ਤਾਂ ਤੁਸੀਂ ਇਕੱਠੇ ਲਗਾਤਾਰ ਗੁਣਗੁਣਾਉਂਦੇ ਹੋਵੋ, ਕਿ ਤੁਹਾਡਾ ਉਹਨਾਂ ਦਾ ਇਕੱਠਿਆਂ ਦਾ ਫੇਵਰੇਟ ਸੌਂਗ ਹੋਵੇ, ਕੋਈ ਉਹ ਸੌਂਗ ਹੋਵੇ? ਸੌਂਗ ਤਾਂ ਸਾਡੇ ਕਾਫੀ ਸਾਰੇ ਨੇ, ਪਰ ਅਕਸਰ ਜਿਹੜਾ ਅਸੀਂ ਦੋਨੋਂ ਜਣੇ ਸੌਂਗ ਗਾਉਂਦੇ ਸੀ, ਅਸੀਂ ਜਦੋਂ ਆਪਸ ਵਿੱਚ ਅਸੀਂ ਦੋਨੋਂ ਜਣੇ ਬੈਠੇ ਹੁੰਦੇ ਸੀ ਨਾ, ਉਦੋਂ ਅਸੀਂ ਲੋਕ ਗੀਤ ਨਹੀਂ ਸੀ ਗਾਉਂਦੇ, ਉਦੋਂ ਅਸੀਂ ਜਾਂ ਗਜ਼ਲਾਂ ਗਾਉਂਦੇ ਸੀ ਜਾਂ ਸੂਫੀ ਗਾਉਂਦੇ ਸੀ, ਕਿਉਂਕਿ ਸਾਨੂੰ ਸਾਡੇ ਫਾਦਰ ਨੇ ਹਰ ਇੱਕ ਚੀਜ਼ ਸਿਖਾਈ, ਹਰ ਇੱਕ ਜੋਨਰ ਦਾ ਗਾਣਾ ਸਿਖਾਇਆ, ਅਤੇ ਮੈਂ ਤਾਂ ਲਾਚੀ ਗਾਣਾ ਗਾਉਂਦੇ ਹੁੰਦੇ ਸੀ, ਇੱਕ ਬੜਾ ਅੱਛਾ ਪਾਕਿਸਤਾਨੀ ਸੌਂਗ ਸੀ, ਗੁਲਾਮ ਫਰੀਦ ਸਾਹਿਬ ਦਾ ਸ਼ੇਅਰ ਆਉਂਦਾ ਪਹਿਲਾਂ, ਅਤੇ ਉਹ ਗਾਣਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਗੁਣਗੁਣਾ ਕੇ ਦੱਸਾਂਗੀ, ਹੁਣ ਕਾਫੀ ਪੁਰਾਣਾ ਗਾਣਾ ਉਹ ਹੈ। ਹੋ ਜਿੰਦੜੀ ਲੁੱਟੀ ਤੈ ਯਾਰ ਸਜਣ, ਜਿੰਦੜੀ ਲੁੱਟੀ ਤੈ ਯਾਰ ਸਜਣ, ਕਦੀ ਮੋੜ ਮੁਹਾਰਾ ਤੇ ਆਵਤਨ। ਹੋ ਜਿੰਦੜੀ ਲੁੱਟੀ ਤੈ ਯਾਰ ਸਜਣ, ਇਹ ਅਸੀਂ ਅਕਸਰ ਗੁਣਗੁਣਾਉਂਦੇ ਸੀ ਇਹ ਗਾਣਾ। ਇਹਦੀ ਰਿਦਮ ਵੀ ਕਾਫੀ ਟਫ ਹੈ, ਇਹਦੀ ਵਰਡਿੰਗ ਸਵਰ ਵੀ ਕਾਫੀ ਟਫ ਲੱਗਦੇ ਨੇ, ਤੇ ਅਕਸਰ ਅਸੀਂ ਇਸ ਗਾਣੇ ਦਾ ਰਿਆਜ਼ ਕਰਦੇ ਹੁੰਦੇ ਸੀ। ਬਹੁਤ ਖੂਬ ਮੈਮ, ਬਹੁਤ ਵਧੀਆ ਲੱਗਾ। ਨੈਕਸਟ ਮੈਮ ਮੇਰਾ ਕੁਐਸਚਨ ਹੈ ਕਿ ਜਿੱਦਾਂ ਮੈਮ ਗੁਰਮੀਤ ਬਾਬਾ ਜੀ ਦੀ ਸੋਚ ਸੀ ਕਿ ਪੰਜਾਬ ਤੇ ਪੰਜਾਬੀਅਤ ਨੂੰ ਬਚਾਓ, ਉਹਨਾਂ ਦਾ ਇਹ ਕਹਿਣਾ ਸੀ, ਉਹ ਅਕਸਰ ਕਿਹਾ ਕਰਦੇ ਸੀ ਕਿ ਆਪਣੀ ਮਿੱਟੀ ਪੇ ਚੱਲਣੇ ਕਾ ਹੁਨਰ ਸਿੱਖੋ, ਸੰਗਮਰਮਰ ਪੇ ਚਲੋਗੇ ਤੋ ਫਿਸਲ ਜਾਓਗੇ, ਕਿ ਉਹਨਾਂ ਦਾ ਕਹਿਣਾ ਕਿ ਪੰਜਾਬ ਨੂੰ ਬਚਾਓ, ਆਪਣਾ ਫੋਕ ਕਲਚਰ ਬਚਾਓ। ਅਤੇ ਅੱਜ ਆਪਾਂ ਵੇਖ ਸਕਦੇ ਹਾਂ ਕਿ ਕਿਤੇ ਨਾ ਕਿਤੇ ਪੰਜਾਬ ਦਾ ਜਿਹੜੀ ਮਿਊਜ਼ਿਕ ਇੰਡਸਟਰੀ ਕਿਹੜੇ ਰਾਹ ਵੱਲ ਤੁਰ ਰਹੀ ਹੈ ਨਾ, ਆਪਾਂ ਵੇਖ ਸਕਦੇ ਹਾਂ। ਮੈਮ ਤੁਹਾਡੀ ਨਿਗਾਹ ਦੇ ਵਿੱਚ ਕੋਈ ਤੁਹਾਡਾ ਨੋਨ ਜਾਂ ਕੋਈ ਵੀ ਹੈਗਾ ਆਰਟਿਸਟ ਜਿਹੜਾ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਪੰਜਾਬ ਦਾ ਫੋਕ ਕਲਚਰ ਆ, ਜੋ ਪੰਜਾਬ ਦਾ ਇਹ ਸੌਂਗਸ ਹੈਗੇ, ਟ੍ਰੈਡੀਸ਼ਨਲ ਸੌਂਗਸ ਜਾਂ ਕੁਝ ਵੀ ਇੱਦਾਂ ਦਾ ਕਿ ਪੰਜਾਬ ਨੂੰ ਬਚਾ ਸਕਦਾ ਵਾ, ਇੱਕ ਉਹਦੇ ਲਈ ਕੋਈ ਯੋਗਦਾਨ ਦੇ ਸਕਦਾ ਵਾ, ਕੋਈ ਹੋਣ ਦਾ ਕੋਈ ਵੀ ਆਰਟਿਸਟ ਹੋਵੇ? ਮੰਮਾ ਦੇ ਨਾਲ ਹੁਣ ਤੱਕ ਮੈਂ, ਮੰਮਾ ਦੇ ਜਾਣ ਤੋਂ ਬਾਅਦ ਵੀ ਮੈਂ ਕੋਸ਼ਿਸ਼ ਕਰ ਰਹੀ ਹਾਂ। ਮੰਮੀ ਜਦੋਂ ਜਾਣ ਲੱਗੇ ਸੀ ਤਾਂ ਉਹਨਾਂ ਨੇ ਫੁਲਕਾਰੀ ਪਾ ਦਿੱਤੀ ਮੇਰੇ ਮੋਢਿਆਂ 'ਤੇ, ਅਤੇ ਕਹਿੰਦੇ ਗਲੋਰੀ ਮੇਰੇ ਜਾਣ ਮਗਰੋਂ ਇਹ ਸਿਲਸਿਲਾ ਰੁਕਣਾ ਨਹੀਂ ਚਾਹੀਦਾ, ਅਗਰ ਸਰਕਾਰਾਂ ਸਾਨੂੰ ਮੌਕਾ ਦੇਣਗੀਆਂ, ਇਹ ਲੋਕ ਸਾਨੂੰ ਮੌਕਾ ਦੇਣਗੇ ਤਾਂ ਅਸੀਂ ਰੁਕਾਂਗੇ ਤਾਂ ਨਹੀਂ। ਅੱਜ ਤੱਕ 30 ਸਾਲ ਹੋ ਗਏ ਨੇ ਪੰਜਾਬੀ ਵਿਰਸੇ ਨੂੰ ਸੰਭਾਲਿਆ ਹੋਇਆ, ਮੇਰੇ ਮੰਮਾ ਨੇ 53 ਸਾਲ ਤੋਂ ਸੰਭਾਲਿਆ ਸੀ, ਮੈਨੂੰ 30 ਸਾਲ ਹੋ ਗਏ ਨੇ,
कि असी पंजाब ते पंजाबी तो इलावा असी स्टेजां ते गल नहीं करते। दूसरा मैं नाम लेना चाहवांगी सतिंदर सरताज जी का, बहुत अच्छा कर रहे हैं, काफ़ी अच्छा साफ सुथरी गायकी है उन्होंने, लोग बैठ के सुनते हैं, उन्होंने माणते हैं। मैं सोचती हाँ कि उन्होंने हाथों में पंजाब की गायकी सुरक्षित है। बाकी जो कलाकार ने अपना अपना काम कर रहे हैं, असी अपना काम कर रहे हैं। हाँ जी मैम, जिदा तुसी क्या शुरुआत दे विच कि मैम तुहानू फुलकारी दे गए ने, है ना, तो मैं कहांगी कि तुम बहुत बखूबी निभा रहे हो जो मैम चाहते सी, तो अगे भी निभाते रहो। हुण मैम एक छोटी जी गेम तुहाडे नाल मैं खेडना चाहवांगी कि इहदे विच मैं तुहानू एक वर्ड दवांगी, तो इहदे विच तुसी कोई भी गज़ल जां कोई भी फोक सोंग कोई भी बोली कोई भी गा सकते हो। तो जिदा मेरा पहला अक्षर है सिंदूर, सिंदूर तो सब तो पहला की तुहाडे मन च किहड़ा गाना आउंदा है? मम्मा एक लेडी संगीत दे विच गाना गाउंदे हुंदे सी, मैनूं सिंदूर तो गाना चेते आ रहा है। मक्खन ते सिंदूर रंग माइए दा, शावा रंग माइए दा, एक मेरी सस नी बुरी है, सस नी बुरी, साथों मांझी अखवावे, साथों आखिया ना जावे, मुँहों बुढ़िए निकल जावे, रंग माइए दा, मक्खन ते सिंदूर रंग माइए दा। बहुत वधिया मैम। हुण मैम मेरा अगला वर्ड है पत्ता। हाँ जी, पत्ता भी है, एदा एक बड़ा बड़ा लोक गीत है, इच एक सिख भी है इस लोक गीत दे विच, के हर कोई अपने मुकाम ते नहीं रहिंदा, जेड़ा आया है उन्हें एक दिन जाना है, तो उहदी जगह किसी होर ने लैनी है। एक सच्चाई है इस लोक गीत दी, मैं तुहानू उहदियां दो लाइनां सुनानी आ। पिपली दिया पत्ते आवे, कई खड़ खड़ लाईया, पत्त चढ़ गए पुराने रुत नवियां दियाईया, पिपली दिया पत्ते आवे, कई खड़ खड़ लाईया। बहुत वधिया मैम। हुण मैम गेम खेल के तो बहुत मज़ा आया। हुण मेरा नैक्सट क्वेश्चन ये है कि तुम अगे हुण फ्यूचर के जो तुहाडे प्रोजेक्ट्स ने उहदे बारे मैं जानना चाहूँगी कि अगे तुहाडा हुण की है, कि नैक्सट तुम की प्रोजेक्ट लैके आ रहे हो? मैं जी गलबात चल रही है साड़ी, असी मैं चाहनी हाँ कि मैं पंजाब ते पंजाबीयत दा झंडा सिर्फ पंजाब ते हिंदुस्तान च ही नहीं बाहर दे मुल्कां च भी बुलंद कर सका। मैनू परमात्मा, मैनू बाबा नानक इन्नी शक्ति दे, इन्नी ताकत दे कि जिहड़ा सिलसिला मेरे मम्मा वालों पिछले 53 सालों तो तुरिया होया वह रुके नहीं, वह थमे नहीं। उन्होंने बड़ी मेहनत की, उन्होंने सानू नहीं देखिया, साडा बचपन नहीं देखिया, पिंडा पिंडा च जाके लोग गीत इकट्ठे करते सी कि नहीं है, लोग गीत जिंदा रहने चाहिए ने, ये जिहड़ियां बी दादियां नानियां इन्होंने चले जाना है, तो वह लोग गीत भी उन्होंने नाल ही चले जाने सी। सो ये सिलसिला मम्मा की ख्वाहिश है कि जारी रहेगा, तो मैं जारी रखना चाहवागी, तो इस करके मेरे थोड़े प्रोजेक्ट्स ने जोड़े रिगार्डिंग लोग गीत आ रहे हैं, तो बाकी एब्रॉड भी मेरी गलबात चल रही है। बाबे नानक ने चाहिया तो जरूर वो असी इसे पूर्णिया मम्मी के पाए हुए पूर्णिया के पूरे उतरेंगे, तो पूरी दुनिया में पंजाब के लोग गीतों को रूबरू करवाव। जरूर मैम, कहिंदे आ ना नीतां नूं मुरादां हुंदियां, ते जरूर इदां होवेगा। आखिर च मैम तुसीं ऑडियंस नूं कोई एक निक्का जिहा मैसेज देना चाहोगे? मेरे मदर ही ऑडियंस नूं बहुत वड्डा मैसेज दे गए जी, उस तों वड्डा ते कोई मैसेज ही नहीं कि अपनी मट्टी पर चलने का सलीका सीखो, संगे मरमर पर चलोगे तो फिसल जाओगे। मैं बस यही कहना चाहेंगी कि चंगा खाओ, वह गाओ जिहड़ा तुहाडे मन नूं सुकून देवे, वह गाओ। कहिंदे कि जिहड़ा दूसरियां लई गाँदा वह गीत हुंदा, जदों उहनूं अपने लिए गाई दा संगीत हो जाता। इस करके अपने आप नूं सुकून दो, वह गाने गाओ जिहड़े तुसीं भी सिर उच्चा करके गा सको, ते जिहनूं सामने वाले जदों सुनण ते उहनां दे भी सिर उच्चे होण, उहनां दीआं अखां नीवीआं ना किते हो जाण। अपने पंजाब नूं बचाओ, बड़ी बहुत ही अमीर विरसा है साडा, बहुत ही ज़्यादा अमीर विरसा है, बहुत कुछ किया जा सकता है पंजाब ते पंजाबीयत नूं उच्चा चुकण लई। इहनूं रोलो ना, जिथे मर्जी रहो, जिहड़े मर्जी मुल्क च रहो, पर अपनी मिट्टी नाल जुड़े रहो। मेरी हथ जोड़ के सारे पंजाबीयां नूं जिहड़े देशां विदेशां च रहिंदे ने बेनती है कि अपने विरसे नूं बचाओ, अपनी मिट्टी नाल जुड़ो। थैंक यू सो मच। बहुत वधिया सोच मैम तुहाडी, अज तुहाडे नाल मिल के बहुत ज़्यादा वधिया लगा, कि कहिंदे ना दिन बन गया,
ਮੇਰਾ ਤੇ ਅੱਜ ਤੁਹਾਨੂੰ ਮਿਲ ਕੇ ਦਿਨ ਬਣ ਗਿਆ। ਮੈਂ ਤੁਹਾਡੇ ਤੋਂ ਇੱਕ ਹੋਰ ਕੁਐਸਚਨ ਪੁੱਛਣਾ ਚਾਹਾਂਗੀ ਕਿ ਜਿੱਦਾਂ ਤੁਹਾਨੂੰ ਕਿਹੜੇ ਸੰਸਥਾਵਾਂ ਨੇ ਅਵਾਰਡ ਦਿੱਤੇ ਨੇ, ਕਿਹੜੇ ਜਗ੍ਹਾ ਤੋਂ ਤੁਹਾਨੂੰ ਪੁਰਸਕਾਰ ਮਿਲੇ ਨੇ? ਸਭ ਤੋਂ ਵੱਡਾ ਅਵਾਰਡ ਤੇ ਹੁੰਦਾ ਹੈ ਕਿ ਜਦੋਂ ਤੁਸੀਂ ਸਰੋਤਿਆਂ ਦੇ ਦਿਲ 'ਚ ਆਪਣੀ ਜਗ੍ਹਾ ਬਣਾ ਲੈਂਦੇ ਹੋ। ਸਭ ਤੋਂ ਵੱਡਾ ਅਵਾਰਡ ਹੈ। ਮੇਰੀ ਮਦਰ ਕਹਿੰਦੇ ਹੁੰਦੇ ਸੀ ਕਿ ਮੈਂ ਸਰੋਤੇ ਮੈਨੂੰ ਪਿਆਰ ਕਰਦੇ ਨੇ, ਮੇਰੇ ਲਈ ਸਭ ਤੋਂ ਵੱਡਾ ਅਵਾਰਡ ਹੈ। ਪਰ ਮੈਨੂੰ ਪੰਜਾਬੀ ਸਾਥ ਨਾਭੜਾ ਵੱਲੋਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਅਵਾਰਡ ਮਿਲਿਆ। ਸੰਗੀਤ ਨਾਟਕ ਅਕੈਡਮੀ ਵੱਲੋਂ ਮੈਨੂੰ ਨੈਸ਼ਨਲ ਅਵਾਰਡ ਮਿਲ ਚੁੱਕਿਆ ਹੈ। ਉਸਤਾਦ ਬਿਸਮਿਲਾ ਖਾਨ ਸਾਹਿਬ ਯੁਵਾ ਪੁਰਸਕਾਰ, ਦਿਸ ਇਜ਼ ਦਾ ਸੈਕਿੰਡ ਨੈਸ਼ਨਲ ਅਵਾਰਡ ਸੰਗੀਤ ਨਾਟਕ ਅਕੈਡਮੀ ਵੱਲੋਂ ਮੈਨੂੰ ਮਿਲਿਆ ਸੀ। ਮੈਨੂੰ ਮਾਂ ਬੋਲੀ ਅਵਾਰਡ 2020 'ਚ ਮਿਲਿਆ। ਜਸਪਾਲ ਭੱਟੀ ਅਵਾਰਡ ਮਿਲਿਆ। ਐਂਡ ਰੀਸੈਂਟਲੀ ਪੰਜਾਬ ਸੰਗੀਤ ਨਾਟਕ ਅਕੈਡਮੀ ਨੇ ਮੰਮਾ ਦੇ ਨਾਮ ਉੱਤੇ ਇੱਕ ਅਵਾਰਡ ਸ਼ੁਰੂ ਕੀਤਾ ਹੈ, ਪਦਮ ਭੂਸ਼ਣ ਗੁਰਮੀਤ ਬਾਵਾ ਯਾਦਗਾਰੀ ਅਵਾਰਡ, ਅਤੇ ਉਹ ਪਹਿਲਾ ਅਵਾਰਡ ਮੈਨੂੰ ਦਿੱਤਾ ਗਿਆ। ਮੈਨੂੰ ਇਹ ਮਾਣ ਹਾਸਿਲ ਹੋਇਆ ਕਿ ਮੈਂ ਆਪਣੇ ਮੰਮੀ ਦੇ ਨਾਮ ਦਾ ਅਵਾਰਡ, ਮੈਨੂੰ ਪਹਿਲਾ ਅਵਾਰਡ ਮੈਨੂੰ ਮਿਲਿਆ। ਐਂਡ ਬਾਕੀ ਇਹ ਸਫ਼ਰ ਜਾਰੀ ਰਹੇਗਾ, ਮੇਰੀ ਇਹ ਪ੍ਰੋਮਿਸ ਵੀ ਹੈ, ਮੇਰਾ ਵਾਅਦਾ ਵੀ ਹੈ ਕਿ ਮੇਰੇ ਹੱਥਾਂ ਦੇ ਵਿੱਚ ਪੰਜਾਬ ਅਤੇ ਪੰਜਾਬੀਅਤ ਦਾ ਝੰਡਾ ਹਮੇਸ਼ਾ ਮੈਂ ਫੜ ਕੇ ਤੁਰਦੀ ਰਹਾਂਗੀ। ਸਫ਼ਰ ਜਾਰੀ ਰਹੇਗਾ, ਕਾਰਵਾਂ ਜੁੜਦਾ ਰਹੇਗਾ। ਮੈਨੂੰ ਪਤਾ ਹੈ ਜਿਹੜੇ ਲੋਕ ਇੱਧਰ ਉੱਧਰ ਹੋਏ ਹੋਏ ਨੇ ਆਪਣੇ ਵਿਰਸੇ ਤੋਂ ਜ਼ਰੂਰ ਜੁੜਨਗੇ, ਜ਼ਰੂਰ ਆਉਣਗੇ ਨਾਲ, ਅਤੇ ਮੈਂ ਆਪਣੀ ਕੋਸ਼ਿਸ਼ ਜਾਰੀ ਰੱਖਾਂਗੀ। ਬਹੁਤ ਵਧੀਆ ਮੈਮ। ਮੈਮ ਮੇਰਾ ਇੱਕ ਹੋਰ ਕੁਐਸਚਨ ਹੈ, ਜਿੱਦਾਂ ਬਾਵਾ ਮੈਮ ਨੂੰ ਆਪਾਂ ਵੇਖਿਆ ਕਿ ਪਦਮ ਭੂਸ਼ਣ ਅਵਾਰਡ ਮਿਲਿਆ, ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਕਿ ਉਹ ਅਵਾਰਡ ਕਾਫ਼ੀ ਲੇਟ ਦਿੱਤਾ ਸਰਕਾਰ ਨੇ? ਉਹ ਅਵਾਰਡ ਆਪਾਂ ਵੇਖੀਏ ਕਿ ਜਿਹੜੇ ਅੱਜ ਦੇ ਕਲਾਕਾਰ ਨੇ, ਨਵੇਂ ਕਲਾਕਾਰ ਨੇ, ਉਹਨਾਂ ਨੂੰ ਪਹਿਲਾਂ ਮਿਲ ਗਿਆ, ਬਟ ਮੈਮ ਅਗਰ ਪ੍ਰੈਜੈਂਟ ਹੁੰਦੇ ਉਦੋਂ ਉਹਨਾਂ ਨੂੰ ਅਵਾਰਡ ਮਿਲਦਾ, ਫਿਰ ਬਹੁਤ ਵਧੀਆ ਗੱਲ ਹੋਣੀ ਸੀ। ਮੈਮ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਮੈਂ ਵੈਸੇ ਤਾਂ ਅਸੀਂ ਤਾਂ ਹੁਣ ਧੰਨਵਾਦ ਹੀ ਕਰਦੇ ਹਾਂ ਸਰਕਾਰਾਂ ਦਾ ਵੀ ਚਲੋ ਅਵਾਰਡ ਦਿੱਤਾ ਉਹਨਾਂ ਨੂੰ, ਪਰ ਇਹ ਮਨ ਦੇ ਵਿੱਚ ਦੁੱਖ ਜ਼ਰੂਰ ਰਹਿ ਗਿਆ ਕਿ ਇਹ ਬੜਾ ਲੇਟ ਰਿਕਗਨਾਈਜ਼ ਕੀਤਾ ਗਿਆ। ਅਸੀਂ ਕਾਫੀ ਵਾਰੀ ਮੰਮਾ ਦੀ ਪ੍ਰੋਫਾਈਲ ਭੇਜੀ ਸੀ, ਬਹੁਤ ਕੁਛ ਕਿਸੇ ਹਰ ਇੱਕ ਸੰਸਥਾ ਨੂੰ ਭੇਜੀ, ਬਹੁਤ ਸਾਰੀਆਂ ਸੰਸਥਾਵਾਂ ਨੇ ਵੀ ਭੇਜੀ, ਪਰ ਸਰਕਾਰਾਂ ਦੇ ਕੰਨਾਂ ਤੱਕ ਮੇਰੇ ਖਿਆਲ ਗੱਲ ਨਹੀਂ ਪਈ। ਅਤੇ ਮੈਂ ਇਹੋ ਹੀ ਸੋਚਦੀ ਹਾਂ ਕਿ ਅਗਰ ਇਹ ਅਵਾਰਡ ਮੰਮੀ ਨੂੰ ਜੀਂਦੇ ਜੀ ਮਿਲਦਾ, ਜਦੋਂ ਮੈਂ ਰਾਸ਼ਟਰਪਤੀ ਭਵਨ ਗਈ ਹਾਂ, ਰਾਸ਼ਟਰਪਤੀ ਜੀ ਤੋਂ ਅਵਾਰਡ ਲੈ ਰਹੀ ਸੀ, ਮੇਰੇ ਮਨ 'ਚ ਇਹੋ ਹੀ ਸੋਚ ਆ ਰਹੀ ਸੀ ਕਿ ਕਾਸ਼ ਇਸ ਰੈੱਡ ਕਾਰਪੈਟ 'ਤੇ ਮੰਮਾ ਤੁਰ ਰਹੇ ਹੁੰਦੇ ਅਤੇ ਮੈਂ ਆਡੀਅੰਸ 'ਚ ਬੈਠੀ ਤਾੜੀਆਂ ਮਾਰ ਰਹੀ ਹੁੰਦੀ ਅਤੇ ਮੰਮਾ ਦੇ ਨਾਮ 'ਤੇ ਅਤੇ ਪੰਜਾਬੀਅਤ ਦੇ ਨਾਮ 'ਤੇ ਨਾਅਰੇ ਲਗਾ ਰਹੀ ਹੁੰਦੀ, ਅਤੇ ਮੰਮਾ ਦੀ ਉਮਰ ਵੱਧ ਜਾਣੀ ਸੀ। ਮੰਮਾ ਹੋਰ 4-5 ਸਾਲ ਜੀ ਜਾਂਦੇ, ਪੰਜਾਬ ਦੀ ਸੇਵਾ ਕਰ ਜਾਂਦੇ ਅਗਰ ਇਹ ਅਵਾਰਡ ਉਹਨਾਂ ਨੂੰ ਜੀਂਦੇ ਜੀ ਮਿਲਦਾ। ਅਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹਾਂਗੀ ਕਿ ਮੰਮਾ ਪੰਜਾਬ ਦੇ ਪਹਿਲੇ ਫੀਮੇਲ ਸਿੰਗਰ ਨੇ ਜਿਨ੍ਹਾਂ ਨੂੰ ਪਦਮ ਭੂਸ਼ਣ ਮਿਲਿਆ। ਹੁਣ ਤੱਕ 4 ਲੋਕਾਂ ਨੂੰ ਅਵਾਰਡ ਮਿਲਿਆ ਪੰਜਾਬ ਦੇ, ਜਿਨ੍ਹਾਂ ਵਿੱਚੋਂ ਇਕੱਲੀ ਲੇਡੀ ਮੰਮਾ ਹੈ, ਅਤੇ ਉਹਨਾਂ ਨੂੰ ਇਹ ਪਦਮ ਭੂਸ਼ਣ ਦੀ ਉਪਾਧੀ ਨਾਲ ਸਨਮਾਨਿਆ ਗਿਆ ਕਿ ਇੰਡੀਆ ਦਾ ਤੀਸਰਾ ਸਭ ਤੋਂ ਵੱਡਾ ਅਵਾਰਡ। ਹਾਂਜੀ, ਅਤੇ ਉਹ ਵੇਲਾ ਹੀ ਕੁਛ ਹੋਰ ਹੁੰਦਾ ਬੇਟਾ, ਉਹ ਵੇਲਾ ਹੀ ਕੁਛ ਹੋਰ ਹੋਣਾ ਸੀ ਜੇ ਮੰਮਾ ਹੁੰਦੇ ਤੇ। ਪਰ ਫਿਰ ਵੀ ਅਸੀਂ ਧੰਨਵਾਦ ਕਰਦੇ ਹਾਂ ਜੀ ਸਰਕਾਰਾਂ ਦਾ, ਦੇਰ ਆਏ ਦਰੁਸਤ ਹੈ। ਹਾਂਜੀ, ਸਹੀ ਕਿਹਾ, ਦੇਰ ਆਏ ਦਰੁਸਤ ਹੈ। ਬਹੁਤ ਮਾਣ ਵਾਲੀ ਗੱਲ ਹੋਣੀ ਸੀ ਅਗਰ ਉਹਨਾਂ ਨੂੰ ਉਦੋਂ ਮਿਲ ਜਾਂਦਾ। ਬਹੁਤ ਵਧੀਆ ਲੱਗਾ ਮੈਮ ਤੁਹਾਡੇ ਨਾਲ ਅੱਜ ਗੱਲਬਾਤ ਕਰਕੇ, ਮੈਂ ਪਰਸਨਲੀ ਕਹਾਂ ਤਾਂ ਮੇਰਾ ਤਾਂ ਅੱਜ ਦਾ ਦਿਨ ਬਣ ਗਿਆ ਤੁਹਾਡੇ ਨਾਲ ਗੱਲ ਕਰਕੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਟਿਆ, ਅਤੇ ਬਾਕੀ ਚਾਹ ਤਾਂ ਵੇਖੋ ਠੰਡੀ ਹੋ ਗਈ ਕਿਉਂਕਿ ਗੱਲਾਂ ਦਾ ਆਪਾਂ ਇੰਨਾ ਲੁਫਤ ਲੈ ਲਿਆ, ਪਰ ਮੈਂ ਤੁਹਾਨੂੰ ਮੱਠੀ ਖਾਣ ਬਿਨਾਂ ਨਹੀਂ ਜਾਣ ਦੇਣਾ, ਅਤੇ ਇਸ ਕਰਕੇ ਤੁਸੀਂ ਮੱਠੀ ਤਾਂ ਜ਼ਰੂਰ। ਥੈਂਕ ਯੂ ਸੋ ਮਚ ਬੱਚੇ, ਥੈਂਕ ਯੂ। ਮੈਂ ਕਦੋਂ ਦੀ ਦੇਖ ਰਹੀ ਸੀ ਕਿ ਆਵੇ ਮੇਰੇ ਮੂੰਹ 'ਚ। ਮੈਂ ਜਿੱਦਾਂ ਸ਼ੁਰੂਆਤ ਵਿੱਚ ਹੀ ਕਿਹਾ ਸੀ ਕਿ ਚਾਹ ਤਾਂ ਬਸ ਬਹਾਨਾ ਹੁੰਦੀ ਹੈ ਆਪਣੇ ਨਾਲ ਮੁਲਾਕਾਤ ਕਰਨ ਦਾ, ਅਤੇ ਬਾਕੀ ਮੈਂ ਰਿਤੂ ਰੰਧਾਵਾ ਮਿਲਾਂਗੀ ਤੁਹਾਨੂੰ ਨਵੀਂ ਸ਼ਖਸੀਅਤ ਦੇ ਨਾਲ, ਜਿੰਨਾ ਮੈਂ ਪੀਵਾਂਗੀ ਚਾਹ, ਖਾਵਾਂਗੀ ਮੱਟੀ ਅਤੇ ਕਰਾਂਗੀ ਕਾਫੀ ਸਾਰੀਆਂ ਗੱਲਾਂ। ਅਤੇ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਦੇਖਦੇ ਰਹੋ ਪੰਜਾਬੀ ਆਰਟ ਐਂਟਰਟੇਨਮੈਂਟ ਦੀ ਫੈਕਟਰੀ।